नमस्कार खबरां दे इस बुलेटिन च तुहाडा स्वागत मैं रजनी पहला पेश ने चुनवीआं खबरां केंद्रीय मंत्रियां अते किसान आगुआं विचाले खेती कानूनां बारे चौथे गेड़ दी गलबात नवीं दिल्ली च विज्ञान भवन च हो रही मीटिंग तो पहला केंद्रीय खेतीबाड़ी मंत्री अते पंजाब के मुख्यमंत्री अमरिंदर सिंह ने केंद्रीय गृह मंत्री दे नाल गलबात की 32 संगठनां दे 40 नुमाइंदे सरकार दे नाल गलबात कर रहे ने अमरीका के एक उगे पैनल की रिपोर्ट के दावा किया गया है कि चीन की सरकार ने पूर्वी लद्दाख के जून के महीने दौरान गलवान घाटी च टकरा की योजना बनाई सी सबूत वजो सैटेलाइट तो मिली तस्वीर सांझियां की गई केंद्रीय सेहत मंत्रालय वालों कोविड 19 के फैलाव रोकने के लिए बाजारों के लिए नवीं हिदायत जारी देश दे विच कोरोना तो सेहतयाब होने वालियां अते एक्टिव मामलियां विचला पाड़ा तकरीबन 20 गुणा होया पंजाब दे विच बीते दिन 604 नवे कोरोना मामलियां दी पुष्टि हुई 518 मरीजां नूं सेहतयाब ऐलानिया गया सूबे दे 1377 स्कूलां नूं स्मार्ट स्कूलां दे विच तब्दील करन दा ऐलान हुण खबरां विस्थार नाल केंद्रीय मंत्रियां अते किसान आगुआं विचाले अज नवीं दिल्ली दे विज्ञान भवन दे विच संसद दे विच पास कीते गए 3 खेती कानूनां बारे चौथे दौर दी गलबात हो रही है 32 किसान संगठनां दे 40 किसान इस गलबात दे विच हिस्सा लै रहे ने इस मीटिंग तो पहला केंद्रीय खेतीबाड़ी अते किसान भलाई मंत्री नरेंद्र सिंह तोमर ने केंद्रीय गृह मंत्री अमित शाह दे नाल गलबात कीती खेती मंत्री ने मुड़ दोहराया कि सरकार किसानों दियां चिंतावां नूं समझदी है अते उनां दा हल कढ़न लई सरकार वल्लों लोड़ींदे उपराले कीते जा रहे ने उनां गलबात दे सार्थक रहण दी वी आस प्रगटाई इस मीटिंग दे विच भारतीय किसान यूनियन दे आगू राकेश डकैत भी हिस्सा लै रहे ने मीटिंग तो पहलां पंजाब दे मुख्यमंत्री कैप्टन अमरिंदर सिंह ने भी केंद्रीय गृह मंत्री अमित शाह दे नाल मुलाकात की आधा घंटा चली इस मीटिंग दौरान मुख्यमंत्री ने केंद्रीय गृह मंत्री नूं सूबे दी सुरक्षा स्थिति अते किसानां वल्लों कीते जा रहे प्रदर्शन दे नाल अर्थचारे ते पैण वाले असर बारे चर्चा की अमरीकी सैनेट की एक अहम कमेटी ने कहा कि जून के महीने च पूर्वी लद्दाख की गलवान घाटी च हुई झड़पां की साजिश चीन ने रची सी अमरीका चीन आर्थिक अते रक्षा संबंधी समीक्षा कमीशन की ताज़ा सालाना रिपोर्ट अनुसार इस गल के पक्के सबूत ने कि चीन की सरकार ने गलवानी घाटी के कार्य की योजना बनाई सी क्यों जो चीन अपने गुआढ़ियों के दबाव वधाने के लिए मुहिम चला रहा है रिपोर्ट के विच कहा गया है कि सैटेलाइट तो मिली तस्वीर च गलबात खेतर च वड्डे पद्धर से चीन दियां तैयारियां नज़र आ रही ने इन तस्वीर झड़पां तो एक हफ्ता पहला इस इलाके के तकरीबन 1000 चीन के फौजियों की मौजूदगी ਅਤੇ ਸਰਗਰਮੀਆਂ ਦਿਖਾਈਆਂ ਦੇ ਰਹੀਆਂ ਨੇ ਅਸਲ ਕੰਟਰੋਲ ਰੇਖਾ ਤੇ ਇਸੇ ਸਾਲ 15 ਜੂਨ ਨੂੰ ਹੋਈ ਝੜਪ ਦੇ ਵਿੱਚ 20 ਭਾਰਤੀ ਫੌਜੀ ਸ਼ਹੀਦ ਹੋਏ ਸਨ ਇਸ ਘਟਨਾ ਦੇ ਵਿੱਚ ਚੀਨ ਦੇ ਫੌਜੀ ਵੀ ਮਾਰੇ ਗਏ ਸਨ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਚੀਨ ਨੇ ਜਾਪਾਨ ਤੋਂ ਲੈ ਕੇ ਭਾਰਤ ਤੱਕ ਅਤੇ ਜ਼ਿਆਦਾਤਰ ਦੱਖਣ ਪੂਰਵੀ ਏਸ਼ੀਆ ਦੇ ਦੇਸ਼ਾਂ ਦੇ ਵਿੱਚ ਫੌਜੀ ਅਤੇ ਨੀਮ ਫੌਜੀ ਦਸਤਿਆਂ ਨੂੰ ਭੜਕਾਉਣ ਸਮੇਤ ਆਪਣੇ ਗੁਆਂਢੀਆਂ ਖਿਲਾਫ਼ ਦਾਦਾਗਿਰੀ ਦੀ ਮੁਹਿੰਮ ਕਈ ਪੱਧਰਾਂ ਤੇ ਸ਼ੁਰੂ ਕੀਤੀ ਸੀ ਅਮਰੀਕਾ ਚੀਨ ਆਰਥਿਕ ਅਤੇ ਰੱਖਿਆ ਸੰਬੰਧੀ ਸਮੀਖਿਆ ਕਮਿਸ਼ਨ ਦਾ ਗਠਨ ਸਾਲ 2000 ਦੇ ਵਿੱਚ ਕੀਤਾ ਗਿਆ ਸੀ ਜਿਸ ਦਾ ਕੰਮ ਚੀਨ ਅਤੇ ਅਮਰੀਕਾ ਵਿਚਾਲੇ ਕੌਮੀ ਸੁਰੱਖਿਆ ਅਤੇ ਵਪਾਰ ਦੇ ਨਾਲ ਜੁੜੇ ਮੁੱਦਿਆਂ ਦੀ ਪੜਚੋਲ ਕਰਨਾ ਹੈ ਇਹ ਕਮਿਸ਼ਨ ਅਮਰੀਕੀ ਸੰਸਦ ਨੂੰ ਚੀਨ ਦੇ ਖਿਲਾਫ਼ ਵਿਦਾਇਕ ਅਤੇ ਪ੍ਰਸ਼ਾਸਨਿਕ ਕਾਰਵਾਈਆਂ ਬਾਰੇ ਸੁਝਾਅ ਵੀ ਦਿੰਦੀ ਹੈ ਕੇਂਦਰੀ ਸਿਹਤ ਮੰਤਰਾਲੇ ਨੇ ਕੋਵਿਡ 19 ਦੇ ਫੈਲਾਅ ਨੂੰ ਰੋਕਣ ਦੇ ਲਈ ਬਾਜ਼ਾਰਾਂ ਦੇ ਲਈ ਕੁਝ ਅਹਿਤਿਆਤੀ ਉਪਾਵਾਂ ਦੇ ਨਾਲ ਸੰਬੰਧਿਤ SOP ਜਾਰੀ ਕੀਤੀ ਹੈ SOP ਅਨੁਸਾਰ ਕੰਟੇਨਮੈਂਟ ਜ਼ੋਨ 'ਚ ਬਾਜ਼ਾਰ ਬੰਦ ਰਹਿਣਗੇ 65 ਸਾਲ ਤੋਂ ਵੱਧ ਉਮਰ ਵਰਗ ਦੇ ਬਜ਼ੁਰਗਾਂ ਗਰਭਵਤੀ ਔਰਤਾਂ ਅਤੇ 10 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਘਰ ਦੇ ਵਿੱਚ ਹੀ ਰਹਿਣ ਦੀ ਸਲਾਹ ਦਿੱਤੀ ਗਈ ਅਜਿਹੇ ਲੋਕਾਂ ਨੂੰ ਇਹ ਵੀ ਸਲਾਹ ਦਿੱਤੀ ਗਈ ਹੈ ਕਿ ਜੇ ਬਹੁਤ ਜ਼ਰੂਰੀ ਹੋਵੇ ਤਾਂ ਹੀ ਘਰ 'ਚੋਂ ਬਾਹਰ ਨਿਕਲਣ ਜਿਨ੍ਹਾਂ ਇਲਾਕਿਆਂ ਦੇ ਵਿੱਚ ਬਾਜ਼ਾਰ ਖੋਲ੍ਹੇ ਜਾ ਰਹੇ ਨੇ ਉੱਥੇ ਦੁਕਾਨਾਂ ਨੂੰ ਖੋਲ੍ਹਦਿਆਂ ਹੀ ਸਭ ਤੋਂ ਪਹਿਲਾਂ ਸੈਨੇਟਾਈਜ਼ ਕਰਨਾ ਜ਼ਰੂਰੀ ਹੋਵੇਗਾ ਦੁਕਾਨਾਂ ਦੇ ਦਾਖਲਾ ਦਰਵਾਜ਼ਿਆਂ 'ਤੇ ਸੈਨੇਟਾਈਜ਼ਰ ਰੱਖਣਾ ਵੀ ਲਾਜ਼ਮੀ ਹੋਵੇਗਾ SOP ਦੇ ਵਿੱਚ ਦੁਕਾਨਦਾਰਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਦੁਕਾਨਾਂ ਦੇ ਅੰਦਰ ਘੱਟੋ ਘੱਟ 6 ਫੁੱਟ ਦੀ ਦੂਰੀ ਬਣਾ ਕੇ ਰੱਖਣ ਅਤੇ ਇਸ ਲਈ ਫਰਸ਼ 'ਤੇ ਨਿਸ਼ਾਨ ਵੀ ਲਗਾਏ ਜਾਣ ਦੁਕਾਨਦਾਰਾਂ ਨੂੰ ਇਹ ਵੀ ਕਿਹਾ ਗਿਆ ਹੈ ਕਿ ਉਹ ਦੁਕਾਨ ਦੇ ਬਾਹਰ ਅਤੇ ਅੰਦਰ ਲਾਈਨ ਲਗਵਾ ਕੇ ਲੋਕਾਂ ਨੂੰ ਸਮਾਨ ਦੇਣ ਚਿਹਰੇ 'ਤੇ ਮਾਸਕ ਲਾਜ਼ਮੀ ਪਾਉਣਾ ਚਾਹੀਦਾ ਹੈ ਥੁੱਕਣ ਦੀ ਸਖ਼ਤ ਮਨਾਹੀ ਹੋਵੇ
ਹੋਵੇਗੀ। ਮਾਰਕੀਟ ਸੈਨੇਟਾਈਜ਼ ਜਨਤਕ ਵਰਤੋਂ ਵਾਲੇ ਖੇਤਰਾਂ ਅਤੇ ਖੁੱਲ੍ਹੀਆਂ ਥਾਵਾਂ ਦੇ ਵਿੱਚ ਸਿਹਤਮੰਦ ਵਾਤਾਵਰਨ ਕਾਇਮ ਰੱਖਣ ਨੂੰ ਯਕੀਨੀ ਬਣਾਉਣ। ਪਾਰਕਿੰਗ ਵਾਲੀਆਂ ਥਾਵਾਂ ਅਤੇ ਬਾਜ਼ਾਰਾਂ ਦੇ ਵਿੱਚ ਦਾਖਲੇ ਵਾਲੇ ਰਸਤਿਆਂ 'ਤੇ ਸਰਕਾਰੀ ਭਾਅ 'ਤੇ ਮਨਜ਼ੂਰ ਹੋਏ ਖੋਖਿਆਂ ਦੇ ਵਿੱਚ ਮਾਸਕ ਪਾਉਣੇ ਲਾਜ਼ਮੀ ਹੋਣਗੇ। ਖਰੀਦਦਾਰੀ ਕਰਨ ਵਾਲਿਆਂ ਨੂੰ ਵੀ ਬਾਜ਼ਾਰ 'ਚ ਆਉਣ ਜਾਣ ਵੇਲੇ ਸਮਾਜਿਕ ਦੂਰੀ ਦੇ ਨਿਯਮਾਂ ਦੀ ਪਾਲਣਾ ਕਰਨ ਦੇ ਲਈ ਕਿਹਾ ਗਿਆ ਹੈ। ਭੀੜ ਭਾੜ ਵਾਲੀਆਂ ਥਾਵਾਂ 'ਤੇ ਸਿਵਲ ਡਿਫੈਂਸ ਵਲੰਟੀਅਰਾਂ ਅਤੇ ਹੋਮਗਾਰਡ ਦੇ ਜਵਾਨਾਂ ਨੂੰ ਭੀੜ 'ਤੇ ਕਾਬੂ ਪਾਉਣ ਲਈ ਤੈਨਾਤ ਕੀਤਾ ਜਾਵੇ। ਪਾਰਕਿੰਗ ਵਾਲੀਆਂ ਥਾਵਾਂ 'ਤੇ ਵਾਹਨਾਂ ਦੇ ਦਾਖਲੇ ਦੀ ਹੱਦ ਨਿਰਧਾਰਿਤ ਕੀਤੀ ਜਾਵੇ। ਬਾਜ਼ਾਰਾਂ ਦੀਆਂ ਸੜਕਾਂ ਨੂੰ ਵਾਹਨ ਮੁਕਤ ਰੱਖਣ ਦਾ ਯਤਨ ਕੀਤਾ ਜਾਵੇ। ਲਾਗੂ ਕਰਨ ਵਾਲੀਆਂ ਅਥਾਰਟੀਆਂ ਵੱਲੋਂ ਬਾਜ਼ਾਰੀ ਸੜਕਾਂ 'ਤੇ ਗੈਰ ਕਾਨੂੰਨੀ ਪਾਰਕਿੰਗ ਕਰਨ ਵਾਲਿਆਂ ਖਿਲਾਫ਼ ਜੁਰਮਾਨਾ ਅਤੇ ਹੋਰ ਸਖ਼ਤ ਕਾਰਵਾਈ ਕੀਤੀ ਜਾਵੇ। ਸਿਹਤ ਅਤੇ ਪਰਿਵਾਰ ਭਲਾਈ ਮੰਤਰਾਲਾ ਵੱਲੋਂ ਜਾਰੀ ਇਹ ਹਦਾਇਤਾਂ ਥੋਕ ਅਤੇ ਪ੍ਰਚੂਨ ਬਾਜ਼ਾਰਾਂ ਦੇ ਨਾਲ ਨਾਲ ਵੱਡੇ ਮਾਲਸ ਅਤੇ ਸੁਪਰ ਮਾਰਕੀਟਾਂ 'ਚ ਵੀ ਲਾਗੂ ਕੀਤੀਆਂ ਜਾਣਗੀਆਂ। ਭਾਰਤ ਦੇ ਵਿੱਚ ਬੀਤੇ ਦਿਨ 40,726 ਕੋਰੋਨਾ ਮਰੀਜ਼ ਸਿਹਤਯਾਬ ਹੋਏ, ਜਿਸ ਮਗਰੋਂ ਹੁਣ ਤੱਕ ਕੋਰੋਨਾ ਤੋਂ ਠੀਕ ਹੋਣ ਦੀ ਦਰ 94.1% 'ਤੇ ਪਹੁੰਚ ਗਈ ਹੈ। ਕੇਂਦਰੀ ਸਿਹਤ ਮੰਤਰਾਲਾ ਦੇ ਅੰਕੜਿਆਂ ਅਨੁਸਾਰ ਹੁਣ ਤੱਕ ਦੇਸ਼ ਦੇ ਵਿੱਚ 99,73,000 ਤੋਂ ਵੱਧ ਮਰੀਜ਼ ਕੋਰੋਨਾ ਤੋਂ ਮੁਕਤ ਹੋ ਚੁੱਕੇ ਨੇ। ਇਸ ਸਮੇਂ ਦੇਸ਼ ਦੇ ਵਿੱਚ ਕੋਰੋਨਾ ਦੀ ਪੁਸ਼ਟੀ ਵਾਲੇ ਕੁੱਲ ਕੇਸਾਂ ਦੇ ਮੁਕਾਬਲੇ ਐਕਟਿਵ ਕੋਰੋਨਾ ਕੇਸਾਂ ਦੀ ਦਰ 4.44% ਬਣਦੀ ਹੈ। ਕੌਮੀ ਪੱਧਰ 'ਤੇ ਇਸ ਸਮੇਂ 4,22,943 ਐਕਟਿਵ ਕੋਰੋਨਾ ਕੇਸ ਮੌਜੂਦ ਨੇ। ਮੰਤਰਾਲਾ ਨੇ ਦੱਸਿਆ ਕਿ ਬੀਤੇ ਦਿਨ 35,551 ਨਵੇਂ ਕੋਰੋਨਾ ਮਾਮਲੇ ਸਾਹਮਣੇ ਆਏ, ਜਿਸ ਮਗਰੋਂ ਕੋਰੋਨਾ ਦੀ ਪੁਸ਼ਟੀ ਵਾਲੇ ਕੁੱਲ ਮਾਮਲਿਆਂ ਦੀ ਸੰਖਿਆ 95,34,000 ਤੋਂ ਪਾਰ ਹੋ ਗਈ ਹੈ। ਭਾਰਤ ਦੇ ਵਿੱਚ ਕੋਰੋਨਾ ਦੀ ਕੌਮੀ ਮੌਤ ਦਰ 1.45% 'ਤੇ ਬਰਕਰਾਰ ਹੈ, ਜੋ ਵਿਸ਼ਵ ਦੇ ਵੱਖ ਵੱਖ ਮੁਲਕਾਂ ਵਿੱਚੋਂ ਸਭ ਤੋਂ ਘੱਟ ਮੌਤ ਦਰਾਂ ਦੇ ਵਿੱਚ ਸ਼ੁਮਾਰ ਹੈ। ਭਾਰਤ ਦੇ ਵਿੱਚ ਬੀਤੇ ਦਿਨ 526 ਕੋਰੋਨਾ ਮਰੀਜ਼ਾਂ ਦੀ ਮੌਤ ਹੋਈ। ਹੁਣ ਤੱਕ ਕੋਰੋਨਾ ਮਹਾਂਮਾਰੀ ਕਾਰਨ 1,38,648 ਲੋਕਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ। ਭਾਰਤੀ ਮੈਡੀਕਲ ਖੋਜ ਕੌਂਸਲ ਅਨੁਸਾਰ ਬੀਤੇ ਦਿਨ 11,11,000 ਤੋਂ ਵੱਧ ਕੋਰੋਨਾ ਟੈਸਟ ਕੀਤੇ ਗਏ ਅਤੇ ਹੁਣ ਤੱਕ ਦੇਸ਼ ਭਰ ਦੇ ਵਿੱਚ 14,35,00,000 ਤੋਂ ਵੱਧ ਨਮੂਨਿਆਂ ਦੀ ਕੋਰੋਨਾ ਜਾਂਚ ਹੋ ਚੁੱਕੀ ਹੈ। ਇਧਰ ਪੰਜਾਬ ਦੇ ਵਿੱਚ ਪਿਛਲੇ 24 ਘੰਟਿਆਂ ਦੌਰਾਨ ਕੋਰੋਨਾ ਦੇ 604 ਨਵੇਂ ਮਾਮਲਿਆਂ ਦੀ ਪੁਸ਼ਟੀ ਹੋਈ ਹੈ, ਜਦਕਿ ਇਸ ਮਹਾਂਮਾਰੀ ਦੇ ਨਾਲ ਬੀਤੇ ਦਿਨ 24 ਮੌਤਾਂ ਹੋਈਆਂ ਨੇ। ਚੰਗੀ ਗੱਲ ਇਹ ਹੈ ਕਿ ਇਸ ਅਰਸੇ ਦੌਰਾਨ 518 ਵਿਅਕਤੀਆਂ ਨੂੰ ਸਿਹਤਯਾਬ ਐਲਾਨਿਆ ਗਿਆ ਏ। ਲੁਧਿਆਣੇ ਦੇ ਵਿੱਚ 97 ਅਤੇ ਜਲੰਧਰ ਦੇ ਵਿੱਚ 80 ਵਿਅਕਤੀਆਂ ਨੂੰ ਸਿਹਤਯਾਬ ਐਲਾਨਿਆ ਗਿਆ। ਸੂਬੇ ਦੇ ਵਿੱਚ ਇਸ ਵੇਲੇ ਐਕਟਿਵ ਮਰੀਜ਼ਾਂ ਦੀ ਗਿਣਤੀ 7,694 ਦਰਜ ਕੀਤੀ ਗਈ ਹੈ। ਇਨ੍ਹਾਂ 'ਚੋਂ 12 ਦੀ ਹਾਲਤ ਵਧੇਰੇ ਗੰਭੀਰ ਦੱਸੀ ਜਾ ਰਹੀ ਹੈ ਅਤੇ ਉਹਨਾਂ ਨੂੰ ਵੈਂਟੀਲੇਟਰ 'ਤੇ ਰੱਖਿਆ ਗਿਆ ਏ। ਸੂਬੇ ਦੇ ਵਿੱਚ ਕੋਰੋਨਾ ਦੇ ਨਾਲ ਹੋਈਆਂ ਕੁੱਲ ਮੌਤਾਂ ਦੀ ਗਿਣਤੀ 4,842 ਤੱਕ ਪਹੁੰਚ ਗਈ ਹੈ। ਐਕਟਿਵ ਕੇਸਾਂ ਦੇ ਲਿਹਾਜ਼ ਦੇ ਨਾਲ ਮੋਹਾਲੀ ਪੰਜਾਬ ਦੇ ਵਿੱਚ ਸਭ ਤੋਂ ਅੱਗੇ ਚੱਲ ਰਿਹਾ ਹੈ। ਇੱਥੇ ਇਸ ਵੇਲੇ 2,079 ਮਰੀਜ਼ ਜ਼ੇਰੇ ਇਲਾਜ ਨੇ। ਜਲੰਧਰ ਦੇ ਵਿੱਚ ਕੋਰੋਨਾ ਦੇ 1,233, ਲੁਧਿਆਣੇ 'ਚ 939, ਅੰਮ੍ਰਿਤਸਰ 'ਚ 307 ਅਤੇ ਪਟਿਆਲਾ 'ਚ ਕੋਰੋਨਾ ਦੇ 516 ਐਕਟਿਵ ਮਾਮਲੇ ਨੇ। ਸੂਬੇ ਦੇ ਸਕੂਲ ਸਿੱਖਿਆ ਬਾਰੇ ਮੰਤਰੀ ਵਿਜੇਂਦਰ ਸਿੰਘ ਸਿੰਗਲਾ ਨੇ ਕਿਹਾ ਕਿ ਛੇਤੀ ਹੀ ਸੂਬੇ ਦੇ 1,377 ਸਕੂਲਾਂ ਨੂੰ ਸਮਾਰਟ ਸਕੂਲਾਂ ਦੇ ਵਿੱਚ ਤਬਦੀਲ ਕੀਤਾ ਜਾਵੇਗਾ ਅਤੇ ਇਹਨਾਂ ਸਕੂਲਾਂ ਦੀ ਡਿਜੀਟਾਈਜੇਸ਼ਨ 'ਤੇ 357.34 ਕਰੋੜ ਰੁਪਏ ਖਰਚ ਕੀਤੇ ਜਾਣਗੇ। ਚੰਡੀਗੜ੍ਹ 'ਚ ਜਾਣਕਾਰੀ ਦਿੰਦਿਆਂ ਕੈਬਨਿਟ ਮੰਤਰੀ ਨੇ ਦੱਸਿਆ ਕਿ ਹੁਣ ਤੱਕ 7,822 ਸਕੂਲਾਂ ਨੂੰ ਸਮਾਰਟ ਸਕੂਲਾਂ 'ਚ ਤਬਦੀਲ ਕੀਤਾ ਜਾ ਚੁੱਕਿਆ ਏ। ਉਹਨਾਂ ਅੱਗੇ ਕਿਹਾ ਕਿ ਸਰਕਾਰ ਨੇ ਆਪਣੇ 5 ਸਾਲਾਂ ਦੇ ਕਾਰਜਕਾਲ 'ਚ ਸੂਬੇ ਦੇ ਸਾਰੇ ਸਰਕਾਰੀ ਸਕੂਲਾਂ ਨੂੰ ਸਮਾਰਟ ਸਕੂਲਾਂ ਦੇ ਵਿੱਚ ਤਬਦੀਲ ਕਰਨ ਦਾ ਟੀਚਾ ਮਿਥਿਆ ਏ। ਉਹਨਾਂ ਦੱਸਿਆ ਕਿ ਇਸ ਗੇੜ ਤਹਿਤ ਜਿਹੜੇ 1,377 ਸਕੂਲਾਂ ਨੂੰ ਸਮਾਰਟ ਸਕੂਲਾਂ 'ਚ ਤਬਦੀਲ ਕੀਤਾ ਜਾਣਾ ਏ, ਉਹਨਾਂ 'ਚ 817 ਪੇਂਡੂ ਖੇਤਰਾਂ ਅਤੇ 560 ਸ਼ਹਿਰੀ ਖੇਤਰਾਂ ਦੇ ਨਾਲ ਸੰਬੰਧਿਤ ਨੇ। ਸਿੱਖਿਆ ਮੰਤਰੀ ਨੇ ਦੱਸਿਆ ਕਿ ਇਹਨਾਂ ਸਕੂਲਾਂ ਵਿੱਚੋਂ 606 ਪ੍ਰਾਇਮਰੀ, 80 ਮਿਡਲ, 159 ਹਾਈ ਅਤੇ 533 ਸੀਨੀਅਰ ਸੈਕੰਡਰੀ ਸਕੂਲ ਨੇ। ਮੰਤਰੀ ਨੇ ਕਿਹਾ ਕਿ ਇਹਨਾਂ ਸਕੂਲ ਦੇ ਨਵੀਨੀਕਰਨ ਦੀ ਪ੍ਰਕਿਰਿਆ ਇਸੇ ਮਾਲੀ ਸਾਲ 'ਚ ਮੁਕੰਮਲ ਕਰ ਲਈ ਜਾਵੇਗੀ। ਸਿੰਗਲਾ ਨੇ ਦੱਸਿਆ ਹੈ ਕਿ ਇਸ ਤਹਿਤ ਸਕੂਲਾਂ 'ਚ ਵਾਧੂ ਕਲਾਸਾਂ ਬਣਾਈਆਂ ਜਾਣਗੀਆਂ, ਆਧੁਨਿਕ ਸਾਜੋ ਸਮਾਨ ਵਾਲੀਆਂ ਵਿਗਿਆਨਕ ਲੈਬੋਰਟਰੀਆਂ, ਲਾਇਬ੍ਰੇਰੀਆਂ, ਡਿਊਲ ਡੈਸਕ ਮੁੰਡਿਆਂ ਅਤੇ ਕੁੜੀਆਂ ਦੇ ਲਈ ਵੱਖੋ ਵੱਖਰੇ ਪਖਾਨੇ, ਪੀਣ ਵਾਲੇ ਪਾਣੀ ਦੀ ਸਹੂਲਤ, ਉੱਚੀਆਂ 4 ਦੀਵਾਰੀਆਂ, ਗ੍ਰੀਨ ਬੋਰਡ ਪ੍ਰੋਜੈਕਟਾਂ, ਮਿਡ ਡੇ ਮੀਲ ਦੇ ਲਈ ਖਾਣਾ ਖਾਣ ਵਾਲੀ ਥਾਂ ਅਤੇ ਕਲਰ ਕੋਡਿੰਗ ਵਰਗੀਆਂ ਸਹੂਲਤਾਂ ਦਾ ਪ੍ਰਬੰਧ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਇਹਨਾਂ ਸਕੂਲਾਂ ਦੇ ਲਈ ਲੋੜੀਂਦੇ ਕਾਰਜਾਂ ਦੇ ਲਈ ਵਿਸ਼ੇਸ਼ ਮੁਰੰਮਤ ਅਤੇ ਰੱਖ ਰਖਾਵ ਦਾ ਬਜਟ ਵੀ ਰੱਖਿਆ ਜਾਵੇਗਾ। ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸਮਾਰਟ ਰਾਸ਼ਨ ਕਾਰਡ ਸਕੀਮ ਤਹਿਤ ਲਾਭਪਾਤਰੀਆਂ ਨੂੰ ਅਨਾਜ ਦੀ ਵੰਡ 5 ਜਨਵਰੀ ਤੋਂ ਸ਼ੁਰੂ ਕਰ ਦਿੱਤੀ ਜਾਵੇਗੀ। ਸੂਬੇ ਦੇ ਖੁਰਾਕ ਜਨਤਕ ਵੰਡ ਅਤੇ ਖਪਤਕਾਰ ਮਾਮਲਿਆਂ ਬਾਰੇ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਚੰਡੀਗੜ੍ਹ 'ਚ ਵਿਧਾਨਕਾਰਾਂ ਦੀ ਇੱਕ ਉੱਚ ਕਮੇਟੀ ਦੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਇਹ ਪ੍ਰਗਟਾਵਾ ਕੀਤਾ। ਉਹਨਾਂ ਦੱਸਿਆ ਕਿ ਪ੍ਰਧਾਨ ਮੰਤਰੀ ਗਰੀਬ
ਕਲਿਆਣ ਅੰਨ ਯੋਜਨਾ ਤਹਿਤ 1,41,00,000 ਲੋੜਵੰਦਾਂ ਨੂੰ ਸਰਕਾਰ ਵੱਲੋਂ ਰਾਸ਼ਨ ਦਿੱਤਾ ਜਾ ਰਿਹਾ ਹੈ। ਸੂਬੇ ਵੱਲੋਂ ਸ਼ੁਰੂ ਕੀਤੀ ਗਈ ਸਮਾਰਟ ਰਾਸ਼ਨ ਕਾਰਡ ਸਕੀਮ ਤਹਿਤ ਕੇਂਦਰ ਦੀ ਸਕੀਮ ਦਾ ਲਾਭ ਲੈਣ ਤੋਂ ਵਾਂਝੇ ਰਹਿ ਗਏ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਜਾਵੇਗਾ। ਮੰਤਰੀ ਨੇ ਦੱਸਿਆ ਕਿ ਹੁਣ ਤੱਕ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਤਹਿਤ 92.35% ਲਾਭਪਾਤਰੀਆਂ ਨੂੰ ਅਨਾਜ ਦੀ ਵੰਡ ਕੀਤੀ ਜਾ ਚੁੱਕੀ ਹੈ। ਇਸ ਦੇ ਨਾਲ ਹੀ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ। ਨਮਸਕਾਰ।